पीलणी दी हुण ही किहदे कोल फरियाद थी ना कोई माँ ना कोई बाप वो कह गया भी राम जी इस वक्त दे अवतार ने वो मनुख जामे च रब आया होया वो तू ये राम शब्द के वर्स ने यह वाला फेरी नहीं वो तेरे को आप ही आ जाएंगे वो इसकी उड़ीक बैठी बेरिया ने झुंड च गुजारा करती थी बेर खा के ही अपना सुख पास करती ना वो कोई रिश्तेदार थी ना संबंधी थी बीबी के जामे का भी उन्होंने कोर कोई नहीं मरदा को जा नहीं थी सकती उत्थे अपना समा पास करती रही वो बेर खा के ही जड़ा बेर मिठा होना वो मूँह चो कढ़ के रख लेना भी तो मैं राम जी आवगे उन्होंने भेटा करूँ मेरे गुरु कह के गए भी आवगे तेरे को ते एक ने तीन बेर लिखा हुआ है एक ने तो कवि ने लिखा भी वह जोड़ा बेर मिठा लगता तो मूँह चो कढ़ लेनी थी दूजे ने कहा भी एडी विद्वान थी रब की बंदगी करने की कमली थी अपना जूठा बेर गुरदेव में रखती थी जेड़े दरख्त के बेर मिठे होंगे वो कट्ठे करने थी भी वो अपनी झोली च रखे उस साल छिवी ने टाइम लंघ वाला सुके भुखड़ियाँ बन गई पाले झोले च बना के अपना चूला टली कट्ठिया करके चूला बना लिया उन्होंने पा के रख दे जिन्हें मिठे होया करना उस पा के रख भी मेरे राम जी आवगे मैं उन्होंने प्रसाद देऊंगी उन्होंने मैं भेटा लूंगी शब्द लूंगी वो कुटन से तला बिगड़ गया पीलणी दे मारण ते एडी महापुरख एडी उच्ची चोटी च गई हुई थी वो बिरती उन्होंने तो कुटी भी बीबिया का जामा है इन्नी बडरूप है जोगियों के मंदिर च आई क्यों उत्थे हुण भी अजे 100 मील 150 मील का बन पिया है पर आपां भी गयान हुण इस वक्त तो 30 साल हो गए 60 च गए थे हुण 90 है और इस साल के 60 च अपना जथा तकरीबन 108 बंदे थे 104 तो सीटा थी 52 सीटें दो गड्डिया थी तो 4 ड्राइवर थे एक गड्डी मगर 2 ड्राइवर सारे बंदे थे सारे इस जामे जी सिंघा दे जिन्हों का नहीं भी थी अमृत छकया असं उन्होंने कह के लए थे भी कोई सानू कोई सिगरटा वाला तो एबी ना भेजी ड्राइवर चंगा दो दुखानू दो एक तो सतलुज वाले की गड्डी थी एक खन्ने वाले की थी दो गड्डिया थी उन्होंने किराए से करी महीना डेढ़ महीना लग गया से यात्रा सानू उहदे विच 100 शरीर तो आप अपने घर से खोआ खूआ भी बना के लिया थे यात्रु जिन्हों का अगे अमृत छकया थी वाह वाह पहले ही सीखते बाकी तो फिर असी एक तो यात्रा वास्ते अखंड पाठ किया नौ नड़ी खन्ने को ललौड़ी पिंड असी हूँ नौ नड़ी धर दिता एक मुसलमान वीर ने उन्होंने परेशान होकर पूछा बाकी दिन भी संतान इन्होंने किने दस दिता भी नौ नड़ी उन्होंने क्यों धरिया आ जी लड़ाई हुई है 47 ये नौ मेर उजड़ी है यह पिंड तो इन्होंने कहा भी नौ गिल लड़े ने संतान ने कि मैं मैं तो धरता थी वो थोड़ा जहा अधूरा नौ है भी तुम ललौड़ी ना कहा करो यू नौ लड़ी कहा करो वो पिंड पिंड के तो नौ लै लेंगे कागजा तो उ है जो पहला वो जे कह दरखास्त कर कागजा च हो सकती है हाले किसी ने इधर तवज्जो नहीं दी संगी सारे नौ लड़ी हो कहते उत्थे सरदा की यह गल सी सरदा चली हुई पीलणी ने उस वक्त रामचंद्र जी ने वीर नूं कहा उन्हां दी आवाज़ सुनी एक तो तलाब खराब होने सारे जोगी अरदास करना कि भी राम जी अवतार ने आप प्रार्थना करो बा अपनी तो किरिया ही बंद होगी नहाँदे भी इतने तो खाने खाण पीन भी इतों चलता थी तलाब तो बिना होर कोई पानी नहीं वो बिगड़ गया बिगड़िया पीलणी के कुट्टे ते वो तो रोंदी सी अपने झुंड विच जिहड़े चबेरियां च रहिंदे उत्थे जाके उन्हें समा पास किया फिर महाराज जी ने उदों ही प्रेर के कहा भी दर्शन नूं भी आपां अज इह जंगल च जोगियां दे दर्शन करके आउणे ने उत्थे 3-4 मंडलियां जोगियां दीआं रहिंदियां दानियां ने उन्हां नूं तलाब बना के दित्ता है उत्थे कोई बंदा होर आम नहीं जांदा थे पहली उम्र च लक्ष्मण जी नाल तो उन्हां दा प्यार सी ज़्यादा मामा तो दोवें ते प्यो इक दे ही थे उस जंगल च गए साधुओं कोले उन्होंने सारे ने इकट्ठे होकर प्रार्थना की महाराज ये तलाब बिगड़ गया आप बड़ी कृपा की साड़िया अंतरूनी अरदासा सुन के तुम आए हो भी ये तलाब साफ कर दो कहते भाई किसी महापुरख के पैर तो के पाओ महापुरख शब्द को सलाहया बड़िया ने भी असी तो दरगाहों आने उन्होंने विद्या पढ़ाउण महापुरख इस गल तो उच्चे होंगे ने रब नाल ही जुड़ने विदेश बैठे बधे होंगे ने महापुरख के चरण पाओ फिर थोड़ा तलाब साफ हो जाऊ उन्होंने सारे जोगियों के पैर पाए तलाब साफ ना होया
ਜਿਹੜੇ ਉਹਨਾਂ ਦੇ ਪੂਜਨੀਕ ਅਤੇ ਆਪਣੇ ਆਪਣਾ ਮਹਾਤਮਾ ਸਾਰਿਆਂ ਨੂੰ ਸੋਹਣਾ ਲੱਗਦਾ ਸੀ, ਭਾਈ ਸਾਰਿਆਂ ਦੇ ਹੀ ਪਾ ਦਿਓ। ਫੇਰ ਨਾ ਹੋਇਆ, ਸਾਰਿਆਂ ਨੇ ਇਕੱਠੇ ਹੋ ਕੇ ਵੀ ਮਹਾਰਾਜ ਟਾਈਮ ਦੇ ਅਵਤਾਰ ਆਪ ਹੋ, ਇਹ ਸਮਰੱਥਾ ਆਤਮ ਸੱਤਾ ਜਿਹੜੀ ਹੈ ਉਹ ਤੁਹਾਡੇ 'ਚ ਹੈ, ਸਾਡਾ ਇੰਨਾ ਅਭਿਆਸ ਨਹੀਂ, ਆਪ ਚਰਨ ਪਾਓ। ਭਾਈ ਅਸੀਂ ਸੰਗਤ ਦੇ ਸੇਵਾਦਾਰ ਹਾਂ, ਜੇ ਸੰਗਤ ਕਹਿੰਦੀ ਤਾਂ ਅਸੀਂ ਪਾ ਦਿੰਦੇ ਹਾਂ। ਮਹਾਰਾਜ ਜੀ ਨੇ ਵੀ ਚਰਨ ਪਾਏ ਪਰ ਤਲਾਹ ਨਹੀਂ ਸਿਮਰਿਆ। ਇਹ ਤਾਂ ਕਰਤਾ ਪੁਰਖ ਦੀ ਰਜਾ ਹੈ, ਕਿਸੇ ਨੂੰ ਵਡਿਆਈ ਦੇ ਦੇਵੇ, ਬਸ ਨਹੀਂ, ਰੱਬ ਸਾਰਿਆਂ ਵਿੱਚ ਹੀ ਹੈ। ਰੱਬ ਇੱਕ ਕਿਸੇ ਨੂੰ ਮਹਾਤਮਾ ਤਾਂ ਆਪਾਂ ਮੰਨ ਲਿਆ ਵੀ ਅਸੀਂ ਉਹਦੇ ਦੋ ਅੱਖਰ ਸਿੱਖਣੇ ਨੇ, ਮਹਾਤਮਾ ਜੰਮਦੇ ਨਹੀਂ ਹੁੰਦੇ, ਉਹ ਵੀ ਕਿਸੇ ਦਾ ਅੱਖਰ ਪਾਲ ਕੇ ਹੀ ਉਹਨਾਂ ਦਾ ਸਤਿਕਾਰ ਵਰਯੋਗ ਸ਼ਬਦ ਹੀ ਹੈ। ਸਰੀਰ ਤਾਂ ਉਹੋ ਜਿਹਾ ਹੀ ਹੈ, ਜਿਹੇ ਜਿਹੇ ਹੋਰ ਸਾਡੇ 'ਚ ਵਿਸ਼ੇ ਨੇ, ਖਾਣ ਪਾਣ ਸਾਰਿਆਂ ਦਾ ਇੱਕੋ ਜਿਹਾ, ਸਰੀਰ ਦੇ ਧਰਮ ਨਾਲ ਤਾਂ ਉਹ ਉੱਤਮ ਪੁਰਸ਼ ਕੋਲ ਬੈਠਣ ਕਰਕੇ ਉਹਨੂੰ ਉੱਤਮ ਕਹਿੰਦੇ ਨੇ। ਇਹਦਾ ਸਿਧਾਂਤ ਇਹੀ ਹੈ, ਆਪਾਂ ਬੈਠੋ ਜਿਹੜਾ ਤੈਨੂੰ ਆਪਣੀ ਦਿੱਲੀ 'ਚ ਉੱਤਮ ਲੱਗਦਾ, ਉਹਦੀ ਸੰਗਤ ਕਰੀ। ਉਹਨਾਂ ਨੇ ਸੰਗਤ ਕੀਤੀ, ਪੀਰਣੀ ਨੇ ਗਈ ਤਾਂ ਅਚਾਨਕ ਤੀ, ਉਹ ਮਹਾਂਪੁਰਖ ਮਿਲ ਗਏ ਉਹਨਾਂ ਦੀ ਸ਼ਰਧਾ ਨੂੰ, ਉਹ ਤਾਂ ਪ੍ਰਲੋਕ ਚਲੇ ਗਏ ਤੇ ਇਹਨਾਂ ਦੇ ਰਾਮ ਜੀ ਆਏ ਤਾਂ ਜੋਗੀਆਂ ਕੋਲ, ਸਾਰਿਆਂ ਨੇ ਪੈਰ ਪਾਏ ਤਾਂ ਤਲਾਹ ਨਾ ਸਾਫ਼ ਹੋ, ਕਹਿੰਦੇ ਭਾਈ ਕੋਈ ਮਹਾਂਪੁਰਖ ਰਹਿ ਗਿਆ, ਦੇਖੋ ਤੁਸੀਂ ਇੱਥੇ ਦੂਰ ਨੇੜੇ ਬੈਠੋ, ਉਕਾਂਤ ਸੇਵੀ ਹੁੰਦੇ ਨੇ ਉਹ। ਇੱਕ ਸਿੰਘ ਨੇ ਦੱਸਿਆ ਵੀ ਮਹਾਰਾਜ ਬੀਬੀ ਦੇ ਜਾਮੇ ਵਿੱਚ ਹੈ, ਕਹੋ ਵੀ ਰੱਬ ਦਾ ਰੂਪ ਬਣੀ ਹੈ, ਮੇਰੀ ਸ਼ਰਧਾ 'ਚੋਂ ਤਾਂ ਇਹਨਾਂ ਨੇ ਕੁੱਟ ਕੁੱਟ ਕੇ ਉਹਨਾਂ ਦਾ ਜਾਮਣ ਇਹ ਤਾਂ ਗੱਲ, ਉਹ ਨਹੀਂ ਆਈ, ਹੋਰ ਤਾਂ ਸਾਰੇ ਮਹਾਂਪੁਰਖ ਆਏ। ਕਹਿੰਦੇ ਉਹ ਤੁਹਾਨੂੰ ਇੰਨਾ ਚਿਰ ਹੋ ਗਿਆ ਘਰਦਾਰ ਛੱਡਿਆ ਨੂੰ, ਅਜੇ ਵੀ ਤੁਸੀਂ ਵੀ ਮਰਜ਼ ਨਾ ਨਹੀਂ ਜੀ ਖੜਿਆ, ਅਤੇ ਮਿੱਟੀ ਦੀ ਮੁੱਠੀ ਹੈ, ਤੁਸੀਂ ਆਤਮੇ ਦੇ ਖੋਜੀ ਬਣੇ ਹੋਏ, ਵੀ ਕਾਹਦੇ ਨਾਲ ਚੱਲਦਾ ਇਹ? ਆਤਮਾ ਤਾਂ ਕੋਈ ਜੰਮਣ ਮਰਨ ਵਾਲੀ ਚੀਜ਼ ਨਹੀਂ ਹੈ, ਉਹ ਤਾਂ ਸਦਾ ਸਤਚਿਤਾਨੰਦ ਹੈ, ਸਾਰੇ ਪੂਰਨ ਹੈ। ਤੁਸੀਂ ਤਾਂ ਐਸ ਦਰਬਾਰ 'ਚ ਆ ਕੇ ਉਹਦੇ ਖੋਜੀ ਬਣਨਾ, ਤੁਸੀਂ ਕਾਇਆ ਤਾਂ ਮਿੱਟੀ ਦੀ ਮੁੱਠੀ ਹੈ, ਇਹਦੇ ਨਾਲ ਤਾਂ ਹਰ ਇੱਕ ਚੀਜ਼ ਲਾ ਕੇ ਗੰਦੀ ਹੁੰਦੀ ਹੈ, ਕਿੰਨਾ ਮਹਾਤਮਾ ਹੋਵੇ? ਇਹਦੇ ਨਾਲ ਲਾ ਕੇ ਕੱਪੜਾ ਵੀ ਮੈਲਾ, ਅੰਨ ਵੀ ਮੈਲਾ, ਇਹ ਤਾਂ ਮੈਲਿਆਂ ਦਾ ਮੈਲਾ, ਸਿਰਤਾਜ ਹੀ ਮੈਲਾ ਹੈ, ਮੈਲਾ ਇਹਦੇ ਨਾਲ ਕੇ ਟੱਟੀ ਬਣਨੀ ਹੈ, ਨਹੀਂ ਤਾਂ ਉਹਨਾਂ ਨੂੰ ਸੁੰਦਰ ਪ੍ਰਸ਼ਾਦ ਸੀ। ਇਹਨੂੰ ਸੁੰਦਰ ਕਰਨਾ ਤਾਂ ਰੱਬ ਦੇ ਨਾਂ ਨੇ ਕਰਨਾ, ਨਹੀਂ ਇਹ ਸਾਰਿਆਂ ਨੂੰ ਪੈਣਾ ਹੈ, ਇਹਦਾ ਵਿਸ਼ਵਾਸ ਸਾਰਿਆਂ ਨੂੰ ਪੈਣਾ ਹੈ। ਪਸ਼ੂਆਂ ਦਾ ਮੈਲ ਹੈ ਜਿਹੜੀ ਉਹਦੇ ਨਾਲ ਸਹਿ, ਅਸੀਂ ਚੌਂਤਰਾ ਸਾਫ਼ ਕਰਨ ਨੂੰ ਗੋਬਰ ਦਾ ਚੌਂਕਾ ਦਿੰਦੇ ਹਾਂ ਵੀ ਭਾਈ ਪਸ਼ੂਆਂ ਦੇ ਗੋਹੇ ਨਾਲ ਚੌਂਤਰਾ ਲਿਪੜੂ ਸੁੱਚਾ ਹੋ ਜਾਏ, ਅਤੇ ਉਹ ਕਈਆਂ ਦੇ ਤਾਂ ਹਗਾਰ ਹੈ ਤਾਂ ਉਹਨਾਂ ਦੇ ਪੇਟ 'ਤੇ ਹੀ ਲੰਘਿਆ, ਪਰ ਉਹ ਇੰਨੇ ਉੱਤਮ ਨੇ, ਉਹਨਾਂ ਦੇ ਸਗਾ ਸੁੰਦਰ ਮੰਨਦੇ ਨੇ ਗੋਹੇ ਨੂੰ। ਇਹਦੀ ਸਾਰਿਆਂ ਨਾਲ ਮੈਲ ਵੀ ਇਹਦੀ ਗੰਦੀ ਹੈ, ਇਹਦੋਂ ਉੱਪਰ ਕੌਂ ਦੀ ਰੱਖੀ ਆ, ਹੋਰ ਸਾਰਿਆਂ ਦੀ ਉਦੋਂ ਘੱਟ ਹੈ। ਕਾਗ ਵਿਸ਼ਟਾ ਸਾਰਿਆਂ ਨੂੰ ਮਿਲਿਆ, ਉਹ ਹਰ ਇੱਕ ਚੀਜ਼ ਨੂੰ ਮੈਲੀ ਨੂੰ ਖਾਂਦਾ, ਉਹ ਦੋਹਾਂ ਪਾਸੇ 'ਤੇ ਮਿਲਿਆ, ਸਰੀਰ ਵੀ ਉਹਦਾ ਕਾਲਾ, ਉਹਦਾ ਦਿਲ ਵੀ ਕਾਲਾ, ਅਤੇ ਉਹਨੂੰ ਮੇਲਾ ਮੰਨਿਆ। ਇੱਕ ਬਗਲੇ ਨੂੰ ਮੇਲਾ, ਬਗਲਾ ਇਕੱਲਾ ਹੈ, ਬਾਹਰੋਂ ਚਿੱਟਾ ਹੈ, ਉਹ ਅੰਦਰੋਂ ਮੇਲਾ, ਕਾਂ ਦੋਹਾਂ ਪਾਸੇ 'ਤੇ ਮੇਲਾ, ਉਹਦਾ ਸ਼ਬਦ ਵੀ ਇਹੀ ਹੈ ਵੀ ਉਹਦੇ ਪਾਸੇ ਸਾਰੀ ਦੁਨੀਆ ਕਾਲੀ ਹੈ। ਜਦੋਂ ਬੋਲੂ ਕਾਂ ਕਾਂ ਕਰਕੇ ਬੋਲਦੇ ਵੀ ਕਾਲੇ ਕਾਲੇ ਕਾਲੇ, ਉਹ ਆਪ ਕਾਲਾ ਕਰਕੇ ਉਹਨੂੰ ਸਾਰੀ ਦੁਨੀਆ ਕਾਲੀ ਲੱਗਦੀ ਹੈ। ਵੀ ਉਹ ਸਾਰਿਆਂ ਨੂੰ ਮੇਲਾ ਸੀ ਉਹਨਾਂ ਨੇ, ਜਿਸ ਨੂੰ ਕਰਤਾਰ ਵਡਿਆਈ ਦੇਵੇ, ਪੀਲੀਣੀ ਨੂੰ ਵਡਿਆਈ ਦਿੱਤੀ ਹੈ, ਜਾਮਾ ਇਹੋ ਜਿਹਾ ਸੀ, ਮਾਂ ਬਾਪ ਨੂੰ ਜੰਮੀ ਹੈ, ਬੀਬੀ ਦਾ ਜਾਮਾ ਸੀ, ਉੜੀਸਾ 'ਚ ਹੋਈ ਹੈ, ਉੜੀਸਾ ਸੂਬਾ ਹੈ ਆਪਣਾ, ਹੁਣ ਪਹਿਲਾਂ ਤਾਂ ਹੀ ਹੈ, ਹੁਣ ਤਾਂ ਕਈ ਨਵੇਂ ਬਣ ਗਏ ਨੇ, ਉਹ ਪੰਜਾਂ ਛੇ ਸੂਬੇ ਦੇ, ਜਦ ਵੀ ਉਹਨਾਂ 'ਚ ਆਪਣੇ ਹਿੰਦੁਸਤਾਨ 'ਚ ਸੂਬਾ ਸੀ, ਇਲਾਕਾ ਹੈ ਤਕੜਾ। ਅਸੀਂ ਇਹ ਯਾਤਰਾ ਦੇ ਜ਼ਰੀਏ ਜਾਏ ਹਾਂ, ਹਜ਼ੂਰ ਸਾਹਿਬ ਨੂੰ ਜਾਂਦੇ ਮੁੜ ਕੇ ਆਉਂਦੇ ਹੋਏ ਵੀ ਨਾ ਇਹ ਕਲਕੱਤਾ ਦੇਖ ਚੱਲੀਏ, ਨਾ ਇਹ ਕਾਂਸੀ ਦੇਖ ਜਾਂਗੇ, ਇੱਧਰ ਦੀ ਮੁੜਦੇ ਹੋਏ ਆਏ। ਉਸ ਵਕਤ ਪੀਲਣੀ ਨੂੰ ਦੱਸਿਆ ਇੱਕ ਗੁਰਮ ਨੇ ਵੀ ਮਹਾਰਾਜ ਬੰਦਗੀ ਕਰਨ ਵਾਲੀ ਬੀਬੀ ਹੈ ਬੜੀ, ਇਹਨਾਂ ਦੀ ਇਹਨਾਂ ਨੇ ਬੇਅਦਬੀ ਵੀ ਕੀਤੀ। ਕਹਿੰਦੇ ਭਾਈ ਜੀ ਵੀ ਤੁਹਾਨੂੰ ਮਰਦ ਜਿੰਨਾ ਨਹੀਂ ਖੜਾ ਰਹੇ, ਰੱਬ ਦੱਸ ਤੁਸੀਂ ਤਾਂ ਭਗਤੀ ਕਰਨੀ ਤੇ ਤੁਹਾਨੂੰ ਸਾਰਿਆਂ 'ਚ ਕਰਤਾਰ ਦਿਸਣਾ, ਤੀ ਤੁਹਾਨੂੰ ਤਾਂ ਕੀੜੀ ਵਿੱਚ ਵੀ ਕਰਤਾਰ ਦਿਸਣਾ, ਤੀ ਬੰਦਗੀ ਕਰਨ ਵਾਲਾ ਤਾਂ ਇੰਨਾ ਉੱਚਾ ਚਲਿਆ ਜਾਂਦਾ ਹੁੰਦਾ। ਇਸੇ ਗੱਲ ਦੀ ਖੋਜ ਹੈ ਇੱਥੇ ਵੀ ਰੱਬ ਸਾਰਿਆਂ 'ਚ ਰਮਿਆ ਹੋਇਆ, ਵੀ ਕਿਸੇ ਦਾ ਨਾ ਬੁਰਾ ਕਰੋ, ਰੱਬ ਪ੍ਰਸੰਨ ਹੋ ਜਾਏਗਾ। ਜਦ ਇੱਕ ਤੂੰ ਰੱਬ ਨਹੀਂ ਦੇਖਦਾ, ਉਹਨੂੰ ਦੁਰਾਚਾਰੀ ਕਰਕੇ ਜੀ ਜਾਣ ਕੇ ਆਪਣੇ ਮੂੰਹ ਦੇ ਸਵਾਦ ਨੂੰ ਮਾਸ ਬਣਾ ਕੇ ਖਾਂਦਾ, ਇਹ ਦੇਖ ਗਏ ਗੁਰੂ ਕੇ ਜੋ ਸਮੇਂ ਖੁਦਾ ਕਹਿ ਤੋ ਤਾਂ ਕਿਉਂ ਮੁਰਗੀ ਮਾਰੇ। ਜੇ ਸਾਰਿਆਂ ਵਿੱਚ ਖੁਦਾ ਕਹਿਣਾ ਹੈ ਤਾਂ ਫਿਰ ਮੁਰਗੀ ਵਿੱਚ ਨਹੀਂ ਖੁਦਾ, ਉਹਨੂੰ ਕਿਉਂ ਮਾਰਦੇ? ਇਹਦੇ 'ਚ ਗੁਰੂ ਕੇ ਖਿਲਾਫ਼ ਬੋਲੇ ਨੇ ਕਬੀਰ ਸਾਹਿਬ ਦੇ ਸਭ 'ਚ ਆਉਂਦੀ ਹੈ। ਵੀ ਉਹਨਾਂ ਨੇ ਇਹ ਵੀ ਲਿਖਿਆ, ਮੁੰਨਾ ਮੁਨਾਰੇ ਕਿਆ ਚੜ੍ਹੇ, ਸਾਈ ਨਾ ਵਹਿਰਾ ਹੋਏ, ਸਾਈ ਬੋਲਾ ਤਾਂ ਨਹੀਂ ਕਹਿੰਦਾ, ਫਿਰ ਢੋਲਕੀਆਂ ਬਾਜੀ ਕਾਸ ਨੂੰ ਬਜਾਉਂਦੇ ਹੋ, ਇਹ ਆਪਣੀ ਸ਼੍ਰੇਣੀ 'ਚ ਬਣਾਉਂਦੇ ਹਾਂ, ਦੂਜੇ ਨੂੰ ਕਹਿਣਾ ਬਣ ਜਾਂਦਾ ਹੈ ਦੋਵਾਂ ਦੇ ਵਿੱਚ, ਪਰ ਬਜਾਉਂਦੇ ਸਾਰੇ ਹੀ ਆ। ਕੋਈ ਕਿਸੇ ਰਾਗ ਨਾਲ ਬੋਲਦਾ, ਆਪਣੇ ਮਨ ਨੂੰ ਮਸਤ ਕਰਨ ਵਾਸਤੇ ਨੇ, ਵਾਸਤਵ ਚੋਟੀ 'ਤੇ ਨਿਬੇੜਾ ਇਹ ਦਿੱਤਾ ਹੈ ਆਇਸ਼ ਦਰਬਾਰ ਦੇ ਮਾਲਕ ਨੇ।
कहाँ पै जो दोगलोचन मूंद के बैठ रहे हो भक्त ध्यान लगायो नाथ फिर ने सात समुंदर लोग प्रलोक गवायो बस क्यो विख्यांश बैठ के ऐसी ऐसी वैस बतायो साच कहो सुन लो सुबह जिन प्रेम की वो तिन ही प्रपाए रब मित्र भी प्रेम का ही है उधर प्रेम कर तो तेरे ना करूँ जे तेरे मन में खुरे बरियाई आ गई उधरों पहले ही उधर चली जानी है उन्होंने तू सोना नहीं लगना मित्र अपने मन में ये जो परमात्मा सारे च है जितने तेरा मन शुद्ध हो गया शुद्ध मन की निशानी तेन कोई भी नहीं बुरा दिसना भी परमात्मा सारे च है तेरे च मनीनता है जिहड़ा तेन अजे आदमी कोई बुरा कम करता नहीं है उन्हें तो अपनी लगन ना करना ही जित है तेरी मृति इन्नी साफ होनी चाहिए कि तेन सारे च परमात्मा जब तू परमात्मा का प्राप्ति वाला बनेगा जब तेन सारे परमात्मा दिसेगा वो हिरदे की शांति है उन्हें टिक जाना है बुरा नहीं कहना किसी को भरा नहीं कहना वो अपने थो कि कम कर दे भोगी जाऊ जी जिनस की असी उपा कर दे जिनस हासिल हो जाती है तो बंदगी बुरे कमों बंद कर नाम है बुरे कमों बंद करने वाला साधु है गुरबाणी नाल प्यार करता है वो को 10 मिनट बैठो बाकी का समा वो अभ्यास करते कढ़ाओ उन्होंने याद करो कि उन्होंने अपन कहा की असं करते कि उन्होंने कहा कि परग्रह नहीं करना चीज़ नहीं किसी की चकनी गुरु का शब्द हर वेले याद रखना है हर वेले याद रखने वाले अमृत वेले उठता होया बिरती कट्ठी हो जाती है उस वालों सुभाव बना ला फिर तू जिहड़ी किरत करता होगा तेरा रसम बन जू परमात्मा सैकड़ों जात ही है जात दे विच तो ही रूप हो जाएगा परमात्मा सारिआं दे विच पूरन दा नाम है अचार पति नाल बना के दिखा दो बाबा जी ये शब्द क्या करते भी एक नूं कहीए साडा महात्मा वधिया है सारिआं विच ही परमात्मा उह तेरे ही दिल की सफाई है जब तेरे दिल ने एक नूं महात्मा नूं मन्निआ चंगा उदों तेरे कहिंदी चंगे गुण घटन लग जाणगे उहदे जद पूर्ण अवस्था उहदी मिल गई फिर तू चंगा माड़ा कहण ते ही हट जाएगा सारिआं विच ही परमात्मा माड़ा चंगा कर दो अपना भोगूगा तैनूं की तैं तां सत्ता देखणी है भी चलदा कास नाल इह सारा भी करतार नहीं गुनाह दिंदा है दो वह दुराचारी भी भोग दिता वह चाहे वह मास ही खाता शेर वह मास ही खाई जाता है वो जात यही जी बनाई गई है परमात्मा वो भी है कई वास्ते पेंदे ने तलक पिया इतने पीलनी सदी फिर कहते तुम हूँ इतने जनाना ही मनी बैठे हो थानू परमात्मा नहीं दिसिया इन्ना चर जो कमा जंगलों बैठन हो गया की लभ्या तुम सारे च परमात्मा दिसना थी पीरणी तो चा चढ़ गया दसिया भी राम जी याद करते हो तो इंतजारी च बैठी थी उन्हें बेर लिया के दिते एक ने तो लिखा भी वो उस दरख्त के बेर कट्ठे करें जोड़े मिठे होंगे भी वो बहुत सियानी सी उसकी भगती करने वाली थी कमली नहीं सी जूठे बेर कद राम जी ने छुपाती थी जिथे प्रेम है उत्थे लिया कि नहीं है भी जूठ है जोड़ा प्रेम है दो एक कर दिता है वह जिसकी प्रेम जिसे जेड़े वस्तु की उन्होंने प्रेम है वह एक हो जाता है वह ये गुरु न प्रेम है गुरु न हो जाए बिहारी बिहार ना एक हो विशई विश विशे एक हो जाता है वह विशा भोगना तो कित रहा विशा रूप ही हो जाता है वह हर वक्त चितमनी भी वो ही करते रहना भोगना भी वही नेकी हमेशा करो किसी समय थोड़ा यह जहाँ मन शुद्ध हो जाएगा थानू सारी जनता जी परमात्मा दिसेगा ठका हिरदे का ही है अपना हिरदा टिकया तो सारे टिके लगन गए अपनी वस्ता के मुताबिक जिथे उच्चे ने तो बने ही रहने नहीं सलोट ये ना दुनिया बनया दूआ समझन करके दुनिया गुरमुख के दिल चो निकल जाती है जब कहना भी आह वट बचालों निकल जाए जो मेरे च मारन की ताकत नहीं किसी 4 रुपये दे के दुराचारी तो मरवा दें भाई मरवा दीए भरा माँ के कुखों एक जमे हो जाता इन्नी जुदाई पर देता इन्हों दुनिया बन गया दुनिया कोई वस्तु नहीं दो समझन के दुनिया हुई है भी दूए न ठगीए ये को मैं कोई जिनस खो ला ज्यादा घर खो ला दूआ जान के उन्होंने बुरा मनना आप न चंगा मनना जिनी जिनी बंदगी करेगा उन्ना उन्ना इधर शुद्ध हों चला जू यदि अपनी हिरदे की टका है दूजी वस्त आने वाली कोई नहीं अपने आप की सोझी होनी है दुराचारी कर्मा की हिरदे से मैल लगी है वह रब रब करके धोनी है चाहे तेरी कितने भी लगना है वो शब्द न कमाओ दू निंदा किसी की भी नहीं करनी अपनी वस्ता होगू आपे भोगू चंगा भोगे इस तो परण कर लेना अच्छों भी निंदा नहीं किसी की करनी जो मित्र है उन्होंने बुरे काम तो गोदी च लैके समझा भी कम चंगा नहीं पाई छड़ दे जां पुत्र है पिछ पिछे निंदा किसी की नहीं करनी है उसत करनी है तो गुरदेव की निंदा किसी की भी नहीं करनी फिर हजूर इस तो पीलनी गलत लैके किने तो दस्या भी उन्होंने बेर होए तो कैड़े डेर दे कट्ठे कर महीनों के पे तो जबरिया
ਉਹ ਆਪਣੇ ਮੂੰਹ 'ਚ ਨਰਮ ਕਰਕੇ ਜੀਂਦੀ ਸੀ। ਪ੍ਰੇਮ ਦੇ ਵਿੱਚ ਸੋਝੀ ਨਹੀਂ ਹੁੰਦੀ ਵੀ ਮੈਂ ਕੀ ਹਾਂ ਅਤੇ ਇਹ ਕੀ ਹੈ। ਪ੍ਰੇਮ ਉੱਚੀ 'ਚ ਜਦੋਂ ਤਾਂ ਇੱਕ ਕਰ ਦੇਣ ਦਾ ਨਾਂ ਪ੍ਰੇਮ ਹੈ, ਵੀ ਮੇਰਾ ਸਾਈਂ ਹੈ। ਇਹ ਤਾਂ ਕਹਿੰਦੇ ਨੇ ਅਵਤਾਰ ਦੇ ਅੰਗ ਹੀ ਨਹੀਂ ਹੁੰਦੇ, ਰੱਬ ਦਾ ਤਾਂ ਕੋਈ ਅੰਗ ਨਹੀਂ, ਇਹ ਤਾਂ ਰੱਬ ਹੈ। ਰੱਬ ਦਾ ਤਾਂ ਕੋਈ ਸਰੀਰ ਨਹੀਂ ਹੁੰਦਾ, ਇਹ ਤਾਂ ਮੇਰੇ ਉਧਾਰ ਵਾਸਤੇ ਇਹਨਾਂ ਨੇ ਸਿਰ ਧਾਰਿਆ ਹੈ। ਰੱਬ ਦਾ ਕੋਈ ਸਰੀਰ ਨਹੀਂ, ਇਹ ਤਾਂ ਸਾਰੇ ਰਮਿਆ ਹੈ। ਇਹਦੇ ਦੰਦ ਅਤੇ ਮੂੰਹ ਬਹੁਤ ਨਰਮ ਨੇ, ਇਹ ਇੰਨੀਆਂ ਭੁੱਖੜੀਆਂ ਨੂੰ ਖਾ ਨਹੀਂ ਸਕਣੇ। ਉਹਨਾਂ ਨੂੰ ਪ੍ਰੇਮ ਦੇ ਵਿੱਚ ਪਾਣੀ 'ਚ ਗਿੱਲੀਆਂ ਕਰਨ ਦੀ ਸੋਝੀ ਨਹੀਂ ਹੋਈ, ਉਹ ਭੁੱਖੜੀ ਕੱਢਣੀ ਮੂੰਹ 'ਚ ਕਰਕੇ ਨਰਮ ਕਰਕੇ ਉਹਨਾਂ ਦੇ ਗਰੀਬ ਨਾਲ ਆ ਸਕੋ। ਮੈਂ ਦੂਜੀ ਨਰਮ ਕਰਕੇ ਦਿੰਦੀ ਹਾਂ, ਮੂੰਹ 'ਚ ਮਿੱਠੇ ਕਰਕੇ ਦਿੰਦੀ ਰਹੀ, ਠੰਡੇ ਕਰਕੇ ਨਰਮ ਕਰਕੇ। ਦੂਜੇ ਨੇ ਕਿਹਾ ਵੀ ਉਸ ਦਰੱਖਤ 'ਤੇ ਰੱਖ ਲੈਂਦੀ ਸੀ, ਵੀ ਇੱਕ ਨੇ ਕਿਹਾ ਵੀ ਮੂੰਹ 'ਚੋਂ ਕੱਢ ਕੇ ਰੱਖ ਲੈਂਦੀ ਸੀ। ਇਹ ਆਪੋ ਆਪਣੇ ਖਿਆਲ ਨੇ ਕਵੀਆਂ ਦੇ, ਪਰ ਯਥਾਰਥ ਹੈ ਵੀ ਉੱਥੇ ਸੋਝੀ ਹੋਈ ਨਹੀਂ ਹੁੰਦੀ ਵੀ ਦੂਆ ਕੌਣ ਹੈ। ਆਰਾਮ ਦੇ ਨਾਲ ਆਪੇ ਇੱਕ ਹੋਈ ਸੀ, ਉਹਨਾਂ ਨੇ ਵਡਿਆਈ ਦਿੱਤੀ, ਉਹਨਾਂ ਦੇ ਪ੍ਰਸ਼ਾਦ ਛੱਕ ਕੇ ਲਛਮਣ ਜੀ ਨੂੰ ਦਿੱਤਾ ਪ੍ਰਸ਼ਾਦ। ਮਹਾਂਪੁਰਖ ਦੇ ਪ੍ਰਸ਼ਾਦ 'ਚ ਇੰਨੀ ਤਾਕਤ ਹੁੰਦੀ ਹੈ। ਮਹਾਂਪੁਰਖ ਕਿਸੇ ਇੱਕ ਸ਼ਖਸ ਦਾ ਨਾਂ ਨਹੀਂ ਕਿ ਇੱਕ ਸਾਧੂ ਨੇ ਪਰਨ ਕਰ ਲਿਆ ਵੀ ਮੈਂ ਸੁੱਚੀ ਕਮਾਈ ਵਾਲੇ ਦਾ ਭੋਜਨ ਛਕਣਾ, ਮਰ ਜੂੰਗਾ ਨਹੀਂ ਛਕਦਾ ਨਹੀਂ ਕਦੇ। ਉਹ ਪੁੱਛਦਾ ਗਿਆ, ਉਹਨੂੰ ਸੁੱਚੀ ਕਮਾਈ ਵਾਲਾ ਨਾ ਮਿਲਿਆ ਕੋਈ। ਧਰਮੀਆਂ ਕੋਲ ਜਾਂਦਾ ਰਿਹਾ, ਕਾਸ਼ਤ ਕਰਨ ਵਾਲੇ ਜ਼ਿਆਦਾ ਮੰਨੇ ਹੋਏ ਨੇ ਸਾਰਿਆਂ ਦੇ, ਵੀ ਇਹ ਬਹੁਤ ਮਿਹਨਤ ਕਰਦੇ ਨੇ, ਮਜ਼ੂਰੀ ਬੜੀ ਥੋੜ੍ਹੀ ਪੈਂਦੀ ਹੈ। ਸਾਰਾ ਟੱਬਰ 18 ਘੰਟੇ ਖੇਤ 'ਚ ਬੈਠਾ ਰਹੇ ਤਾਂ ਰੋਜ਼ੀ ਉਹ ਚੱਲਦੀ ਹੈ, ਅਮੀਰ ਨਹੀਂ ਬਣਦੇ ਜੇ ਸਹੀ ਖੇਤੀ 'ਤੇ ਕੰਮ ਕਰਨਾ ਹੋਵੇ। ਇਹ ਦਰਕਿਨਾਰ ਗੱਲ ਹੈ, ਜੇ ਕਿਸੇ ਭਰਾ ਵਪਾਰ ਚੱਲਦਾ ਹੋਵੇ, ਇੱਕ ਭਰਾ ਬਾਹਰ ਨੌਕਰ ਹੈ, ਇਉਂ ਤਾਂ ਜਿਨਸਾਰ ਰਲ ਕੇ ਸਾਰੇ ਹੀ ਤਾਂ ਨਹੀਂ ਬਣ ਜਾਂਦੇ ਨੇ। ਖੇਤੀ ਦੇ ਵਿੱਚੋਂ ਜੇ ਰਕਬਾ ਹੋਇਆ 100-200 ਬੀਘਿਆਂ, ਉਹਨੂੰ ਤਾਂ ਬੈਠਾ ਵੀ ਚੜ੍ਹ ਦੂ ਤਾਂ ਵੀ ਆ ਜਾਣਾ। ਜਿਸ ਤਰ੍ਹਾਂ ਪ੍ਰਾਈਵੇਟ ਕਿਸੇ ਦੀ ਕਲਮ ਚੱਕ ਕੇ 10 ਫੁੱਟ ਕੰਮ ਕਰਦੇ ਹਾਂ, ਜੇ ਕਿਸੇ ਦੀ ਜ਼ਮੀਨ ਲੈ ਕੇ ਕਾਸ਼ਤ ਕਰਨੀ ਹੋਵੇ, ਸਾਰਿਆਂ ਨਾਲੋਂ ਇਹ ਮਹਿੰਗਾ ਹੈ, ਇਹਦੇ 'ਚ ਕੁਛ ਨਹੀਂ ਬਚਣਾ। ਮਗਰ ਸਾਰੀ ਦੁਨੀਆ ਦਾ ਆਸਰਾ ਹਨ, ਇਹ ਸਾਰੀ ਦੁਨੀਆ ਇਹਦੇ ਨਾਲ ਚੱਲਦੀ ਹੈ। ਇਸ ਕਰਕੇ ਇਹਨੂੰ ਚੌਧਰੀ ਰੱਖਿਆ ਗਿਆ, ਵੀ ਧਰਮ ਦੀ ਕਿਰਤ ਕਰਨ ਵਾਲੇ ਨੂੰ ਇਸ ਨੂੰ ਉੱਚਾ ਰੱਖਿਆ ਸੀ। ਉਹਨੇ ਧਰਮ ਦੀ ਕਿਰਤ ਮੈਂ ਦੱਸਿਆ ਵੀ ਨੇਰੀ ਆਈ ਸੀ, ਛਿੱਟਿਆਂ 'ਤੇ ਗਈ ਹੋਈ ਸੀ ਫਸਲ ਮੇਰੀ, ਨੇਰੀ ਨੇ ਛਿੱਟੇ ਉੱਧਰ ਕਰਤੇ, ਉੱਧਰ ਉਹਨਾਂ ਦੇ ਵਿੱਚੋਂ ਕੋਈ ਮੇਤੇ ਦੂਏ ਖੱਤੇ ਵਾਲੇ ਦਾ ਵੱਢਿਆ ਗਿਆ, ਮੇਰਾ ਉੱਧਰ ਚਲਾ, ਮੇਰੀ 'ਚ ਇੰਨੀ ਮਲੀਨਤਾ ਪੈ ਗਈ, ਸੁੱਚੀ ਨਹੀਂ ਹੈ। ਦੂਏ ਨੇ ਕਿਹਾ ਵੀ ਮੇਰਾ ਬਹਿੜਾ ਅਣਕ ਸੀ, ਉਹ ਜਦ ਮੈਂ ਜੋੜਿਆ ਤਾਂ ਉਹ ਖਿੱਚ ਕੇ ਲੈ ਗਿਆ ਇੱਕ ਪਾਸੇ ਨੂੰ, ਦੂਏ ਦੇ ਖੱਤੇ 'ਚ ਹਲ ਚਲਾ ਗਿਆ, ਮੇਰੀ ਮਿੱਟੀ ਉੱਧਰ ਚਲੀ ਗਈ, ਉਹਦੀ ਇੱਧਰ ਆ ਗਈ, ਵੀ ਇੰਨੀ ਮਲੀਨਤਾ ਪੈ ਗਈ। ਇੱਕ ਨੇ ਕਿਹਾ ਵੀ ਹੈ ਤਾਂ ਧਰਮ ਦੀ, ਮੈਂ ਆਪਣੇ ਗੁਰਦੇਵ ਦੀ ਬਖਸ਼ਿਸ਼ ਨਾਲ ਜਿੱਥੋਂ ਕਿਰਤ ਕੀਤੀ ਹੈ, ਪਰ ਰੋਟੀ ਇੱਕੋ ਹੀ ਹੈ, ਟੱਬਰ ਨੇ ਵੀ ਇਹੀ ਛਕਣੀ ਹੈ। ਆਏ ਸਾਧੂ ਨੇ, ਤੂੰ ਸਾਧੂ ਬਣ ਕੇ ਆਇਆ ਹੋਇਆ, ਆਪਾਂ ਸਾਰਿਆਂ ਨੇ ਗੁਜ਼ਾਰਾ ਕਰਨਾ, ਰੋਟੀ ਇੱਕੋ ਹੀ ਬਣੀ ਹੈ। ਉਸ ਰੋਟੀ ਨੂੰ ਖਾਣ ਵਾਲਾ ਵੀ ਦੁਨੀਆ 'ਤੇ ਉਹੋ ਜਿਹਾ ਚਾਹੀਦਾ। ਅਸੀਂ ਸਾਰੇ ਖਾਣ ਵਾਲੇ ਹਾਂ, ਖਾਲਸੇ ਖਾਣ ਦਾ ਸ਼ਬਦ ਵਰਤਦੇ ਨਹੀਂ, ਨਿਹੰਗ ਨਹੀਂ ਵਰਤਦੇ, ਆਪਾਂ ਤਾਂ ਵਰਤਦੇ ਦੁਨੀਆਦਾਰ। ਉਹ ਕਹਿੰਦੇ ਖਾਂਦੀਆਂ ਡੈਣਾਂ ਹੁੰਦੀਆਂ, ਸਿੰਘ ਛੱਕਦੇ ਹੁੰਦੇ ਨੇ, ਹਾਏ ਬਲਾਸ ਵਾਲੀ ਉਹ ਗੱਲ, ਵੀ ਉਹ ਨੀਵਾਂ ਸ਼ਬਦ ਹੈ। ਉਹਨਾਂ ਨੇ ਕਿਹਾ ਵੀ ਇਹ ਸਾਰੇ ਯੋਗੀ ਸੀ ਜਿਹੜਾ ਉਹਦੇ ਨਾਲ ਬ੍ਰਹਮ ਗਿਆਨੀ ਬੈਠਾ, ਉਹਨਾਂ ਨੇ ਕਿਹਾ ਵੀ ਤੁਸੀਂ ਰੋਟੀ 'ਚੋਂ ਵੀ ਭਾਲਦੇ ਹੋ, ਮੈਨੂੰ 20 ਦਿਨ ਹੋ ਗਏ ਭੁੱਖੇ ਨੂੰ ਬੈਠੇ ਨੂੰ, ਵੀ ਮੈਂ ਧਰਮੀ ਦੀ ਪੁੰਨ ਵਾਲੇ ਦੀ ਰੋਟੀ ਛਕਣੀ ਹੈ, ਅਤੇ ਇਹਦੀ ਇੱਕ ਰੋਟੀ ਮੈਂ ਤਾਂ ਇੰਨੇ ਚਿਰ ਦਾ ਭੁੱਖਾ, ਇਹ ਤਾਂ ਮੇਰੀ ਵੀ ਨਹੀਂ ਭੁੱਖ ਦੂਰ ਹੋਣੀ, ਇਹਦੇ 'ਚ ਅਜੇ ਟੱਬਰ ਵੀ ਭਾਲਦਾ। ਉਹ ਕਹਿੰਦੇ ਵੀ ਤੇਰੀ ਰਜ਼ਾ, ਸਾਡਾ ਧਰਮ ਹੈ ਆਏ ਸਾਧੂ ਨੂੰ ਪਹਿਲਾਂ ਦੇਣਾ, ਅਸੀਂ ਤੈਨੂੰ ਦੇ ਦਿੱਤੀ, ਚਾਹੇ ਤੂੰ ਵੰਡ ਕੇ ਛਕ ਲੈ, ਸਾਰਿਆਂ ਨੂੰ ਬੁਰਕੀ ਬੁਰਕੀ ਦੇ ਦੇ, ਟੱਬਰ ਦਾ ਗੁਜ਼ਾਰਾ ਹੋ ਜਾਣਾ, ਆਪਾਂ ਸਮਾਂ ਪਾਸ ਕਰਨਾ। ਉਹ ਕਹਿੰਦਾ ਵੀ ਇਹਦੇ 'ਚੋਂ ਨਾ ਤੁਸੀਂ ਪਾਲੋ। ਜਦ ਉਹਨੇ ਤੋਂ ਮੂੰਹ ਤੋੜ ਕੇ ਬੁਰਕੀ ਪਾਈ, ਦੁਨੀਆ ਦੀ ਸਾਰੀ ਭਗਵਤੀ ਦਿਸਣ ਲੱਗ ਗਈ। ਕਹਿੰਦਾ ਤੁਸੀਂ ਇੱਥੇ ਕਿਉਂ ਐਵੇਂ ਟੱਕਰਾ ਮਾਰਦੇ ਹੋ ਇਸ ਖੇਤੀ ਨਾਲ, ਫਲਾਣੇ ਥੇਹ 'ਚ ਇੰਨਾ ਧਨ ਪਿਆ, ਉਹ ਕੱਢ ਕੇ ਲਿਆਓ, ਤੁਸੀਂ ਅੱਗੇ ਰਾਜੇ ਬਣ ਜਾਓਗੇ, ਫਲਾਣੇ ਥੇਹ ਦੇ ਵਿੱਚ ਇੰਨਾ ਪਿਆ। ਉਹ ਨਾਲ ਦੇ ਨਾ ਜੇ ਮੂੰਹ ਮੁੱਕੀ ਮਾਰੀ, ਉਹ ਬੁਰਕੀ ਕੱਢਤੀ, ਤੈਨੂੰ ਕਹਿੰਦਾ ਇਹਦੀ ਵੀ ਪਤਾ ਨਹੀਂ, ਤੂੰ ਇਹਦਾ ਅਧਿਕਾਰੀ ਨਹੀਂ। ਜੇ ਤੂੰ ਛਕਣ ਵਾਲਾ ਸੰਤੋਖੀ ਹੁੰਦਾ, ਜਿੰਨੇ ਜੀ ਤੇ ਸਾਰਿਆਂ ਨੂੰ ਦਿੰਦਾ ਇਹ ਵਰਤਣ ਵਾਸਤੇ, ਘਰ ਦੇ ਜਿਹੜੇ ਜੀ ਤੇ ਤੇ, ਚਾਹੇ ਉਹ ਬੁਰਕੀ ਬੁਰਕੀ ਆਉਂਦੀ, ਅੱਧੀ ਅੱਧੀ ਬੁਰਕੀ ਆਉਂਦੀ, ਇਹਦੇ ਵਿੱਚ ਇੰਨੀ ਤਾਕਤ ਵੀ ਇਹ ਸਾਰੀ ਦੁਨੀਆ ਦੀ ਵੀ ਭੁੱਖ ਮਿਟਾਉਂਦੀ ਹੈ। ਧਰਮ ਦੀ ਕਿਰਤ, ਧਰਮ ਦੀ ਕਿਰਤ ਦੇ ਵਿੱਚ ਇੰਨੀ ਬਰਕਤ ਹੈ। ਤੂੰ ਇਹੋ ਜਿਹਾ ਆਹ ਧਰਮ ਹੀ ਆਇਆ, ਤੂੰ ਬੇਸੰਤੁਖ ਆਇਆ, ਸਾਰੇ ਜੀ ਝਾਕਦੇ ਅਤੇ ਭੁੱਖੇ ਨੇ ਟੱਬਰ ਦੇ, ਤਾਂ ਉਹਨਾਂ ਨੂੰ ਕਿਣਕਾ ਨਹੀਂ ਦਿੱਤਾ, ਆਪ ਹੀ ਮੇਰ ਕਰਕੇ ਮੂੰਹ 'ਚ ਪਾ ਲਈ, ਤੈਨੂੰ ਇਹ ਵੀ ਨਹੀਂ ਪਤਾ ਮੇਰੇ ਭਾਗ 'ਚ ਆਹ ਬੁਰਕੀ ਆ, ਬਾਹਰ ਮਾਰੀ ਕੱਢ ਗਈ। ਗਾਹਾਂ ਦੀ ਤਾਂ ਸੋਝੀ ਦੱਸਣ ਲੱਗ ਗਿਆ ਵੀ ਕਮਾਈ ਵਾਲੇ ਨੂੰ ਨਹੀਂ, ਜਿਹਨੇ ਇੰਨੀ ਕਮਾਈ ਕੀਤੀ ਆ ਉਹਦੀ ਨਿਗਾਹ ਕਿੱਡੀ ਕਹੂ, ਉਹ ਕਿੰਨਾ ਸੰਤੋਖੀ ਹੈ।
ਤੇ ਉਹਦੀ ਕਮਾਈ ਦੀ ਬੁਰਕੀ ਛਕਣ 'ਤੇ ਹੀ ਤਰਕਾਲਦਰਸ਼ੀ ਬਣ ਗਿਆ ਵੀ ਉੱਥੇ ਉਹ ਚੀਜ਼ ਪਈ ਹੈ, ਉੱਥੇ ਉਹ ਚੀਜ਼ ਪਈ ਹੈ। ਇਹ ਤਾਂ ਸਾਦੇ ਸਾਦੇ ਬੰਦਗੀ ਕਰਨ ਵਾਲੇ ਨੂੰ ਸਹਿਜੇ ਮਿਲ ਜਾਂਦੀ। ਫਰੀਦ ਸਾਹਿਬ ਜੀ ਨੂੰ ਇੱਕ ਬੀਬੀ ਨੇ ਠਕਰਾਤਾ ਸੀ, ਇੰਨਾ ਤਪੱਸੀ ਸੀ। ਉਹ ਕਹਿੰਦਾ ਕਿੱਥੋਂ ਮਿਲੀ ਹੈ ਬੀਬੇ ਤੈਨੂੰ ਇਹ? ਮੈਂ ਜੋ ਕਮਾਉਂਦਾ ਜੰਮਦੇ ਤੋਂ ਲੈ ਕੇ ਮਾਂ ਦਾ ਇੱਧਰ ਲਾਇਆ ਹੋਇਆ, ਤਾਂ ਮੈਨੂੰ ਇੰਨਾ ਮਸਾ ਗਿਆਨ ਹੋਇਆ ਸੀ ਵੀ ਚਿੜੀਆਂ ਰੌਲਾ ਪਾਉਂਦੀਆਂ ਤੀਆਂ, ਮਨ ਨੂੰ ਗਰਮੀ ਆਈ, ਕਹਿੰਦਾ ਵੀ ਚਿੜੀਆਂ ਮਰ ਜਾਣ, ਬੰਦਗੀ ਚਿੱਠੀ ਕਿਣਨੀ ਦੇਣੀ। ਉਹ ਚਿੜੀਆਂ ਮਰ ਗਈਆਂ, ਵਾਕਸ਼ਤਾ ਹੋ ਗਈ, ਇੱਕ ਮਨ ਹੋਇਆ ਬੈਠਾ ਜੀ ਸਾਲ ਦਾ। ਬੜਾ ਤਰਸ ਚਾਇਆ ਵੀ ਬੰਦਗੀ ਕਰਨ ਆਇਆ ਤਾਂ ਤਾਂ ਦੋਸ਼ ਕੱਟ ਲਿਆ। ਰੱਬ ਦੀ ਰਚਨਾ ਬਣਾਈ ਹੈ, ਆਪਣੇ ਮੌਤ 'ਚ ਰੱਬ ਦਾ ਨਾਂ ਲੈਂਦੇ ਤੇ ਵੀ ਹੇ ਪਰਵਦਗਾਰ ਮੈਂ ਆਦਮ ਜੀਵ ਹਾਂ, ਮੈਂ ਪੁੰਨ ਦੀ ਜਗ੍ਹਾ ਪਾਪ ਖੱਟਿਆ, ਜੇ ਤੁਹਾਨੂੰ ਭਾਵੇਂ ਮੇਰੀ ਮਨਜ਼ੂਰ ਹੋਵੇ ਅਰਜ਼, ਤਾਂ ਇਹ ਜੀਓ ਜਿਵੇਂ ਜਿਉਂਦੇ ਹੋ ਜਾਣ। ਉਹ ਜੀ ਜਿਉਂਦੇ ਹੋ ਗਏ, ਉੱਥੋਂ ਫਖਰ ਨਾਲ ਘਰ ਨੂੰ ਤੁਰ ਪਿਆ ਵੀ ਮਾਤਾ ਜੀ ਦੀ ਪ੍ਰਸੰਨਤਾ ਲਈਏ, ਰੱਬ ਮਿਲ ਗਿਆ। ਹੁਣ ਜਿਹੜਾ ਕੋਈ ਕਹਿੰਦੇ ਉਹ ਤਾਂ ਹੋ ਜਾਂਦਾ ਹੈ। ਜਦ ਜਾਨਵਰ ਮਰਗੋ ਕਿਹਾ ਤੋਂ ਮਰ ਗਏ, ਜਾਂ ਜੀ ਪੇ ਕਿਆ ਜੀਵੇ। ਕਹਾਂ ਤੇ ਲੱਗੀ ਇੱਕ ਬੀਬੀ ਪਾਣੀ ਖੂਹ 'ਤੇ ਕੱਢਦੀ ਤੀ, ਉਹਦੇ ਕੋਲ ਨੂੰ ਦੋ ਕਰਮਾਰਾ ਛੱਡ ਕੇ ਗਿਆ, ਤਾਂ ਉਹ ਬੀਬੀ ਨਾ ਉਹਨੂੰ ਪਾਣੀ ਪੜਾਉਂਦਾ ਨਾ ਆਪਣੇ ਘੜੇ 'ਚ ਪਾਉਂਦੀ ਹੈ, ਉਹ ਡੋਲੀ ਜਾਂਦੀ ਹੈ। ਉਹ ਘਬਰਾ ਕੇ ਕਿਹਾ ਉਹਨੇ ਵੀ ਬੀਬਾ ਮੇਰਾ ਸਫ਼ਰ ਖੋਟਾ ਹੁੰਦਾ, ਮੈਂ ਰਾਹੀ ਹਾਂ, ਤੂੰ ਕੋਈ ਬਾਜੀ ਨਾ, ਤੂੰ ਆਪਣੇ ਘੜੇ 'ਚ ਪਾਉਣੀ ਹੈ। ਮੈਂ ਕਹਿੰਦਾ ਵੀ ਆਪਣੇ ਘੜੇ 'ਚ ਡੋਲ ਪਾ ਕੇ ਮੈਨੂੰ ਦੂਏ 'ਚੋਂ ਪੜਿਆ ਦੂ, ਤੂੰ ਤਾਂ ਡੋਲੀ ਹੀ ਜਾਣੀ ਹੈ, ਨਾ ਘੜੇ 'ਚ ਪਾਉਣੀ ਹੈ ਨਾ ਮੈਨੂੰ ਪੜਾਉਣੀ ਹੈ, ਮੇਰਾ ਸਫ਼ਰ ਖੋਟਾ ਹੁੰਦਾ। ਬੜੇ ਕਿਸੇ ਪ੍ਰੇਮ ਦੇ ਭਰੇ ਸ਼ਬਦ ਨਾਲ ਜਵਾਬ ਦਿੱਤਾ ਉਹ ਬੀਬੀ ਨੇ, ਕਿ ਉੱਥੇ ਹੀ ਨਹੀਂ ਰਹੀ ਪੂਤਲਾ ਪ੍ਰੇਮ ਦਾ। ਸਾਈਂ ਲੋਕਾਂ ਇੱਥੇ ਚਿੜੀਆਂ ਨਹੀਂ, ਕਦੇ ਮਰ ਜਾਓ ਕਦੇ ਜੀਪੋ, ਅਸੀਂ ਗੁਰੂ ਵਾਲੇ ਹਾਂ। ਮੈਂ ਕਰਤਾ ਮੇਰੇ ਗੁਰਦੇਵ ਦੀ ਕਿਸੇ ਕੰਮ ਲਾਈ ਹਾਂ, ਜਦ ਇਹ ਤਾਂ ਵਿਹਲੀ ਹੋ ਗਈ ਜਦੇ ਤੈਨੂੰ ਪਾਣੀ ਪੜਾ ਦੂੰ, ਹਾਲੇ ਮੈਂ ਕੰਮ ਲੱਗੀ ਹੋਈ ਹਾਂ, ਮੈਨੂੰ ਤਾਂ ਤੂੰ ਕੰਮ ਕਰ ਦਿੰਦੀ ਨਹੀਂ, ਇੱਥੇ ਪੁੰਜੇ ਡੋਲੀ ਜਾਣੀ ਪਾਣੀ। ਕਹਿੰਦੇ ਮੇਰੇ ਭੈਣ ਅਤੇ ਭਣੋਈਆ ਜੰਗਲ 'ਚ ਕੰਮ ਕਰਦੇ ਨੇ, ਉਹਨਾਂ ਦੀ ਕੁਟੀਆਂ ਨੂੰ ਅੱਗ ਲੱਗ ਗਈ, ਮੈਨੂੰ ਮੇਰੇ ਗੁਰਦੇਵ ਨੇ ਕਿਹਾ ਬੀਬਾ ਭਜਾ ਤੇਰਾ ਕੰਮ ਹੈ, ਤੂੰ ਪਾਣੀ 'ਤੇ ਖੜੀ ਹੈ। ਮੈਂ ਉਹ ਕਹਿੰਦਾ ਕਿੰਨੀ ਦੂਰ ਹੈ ਇੱਥੋਂ? ਕਹਿੰਦੇ 2-2.5 ਮੀਲ ਵਾਟ ਹੋਊਗੀ, ਜੰਗਲ 'ਚ ਕੰਮ ਕਰਦੇ ਨੇ। ਉਹਨੇ ਹੱਠ ਕੀਤਾ, ਜਾ ਕੇ ਦੇਖਿਆ ਵੀ ਬੀਬੀ ਐਵੇਂ ਗਾਪੀ ਮਾਰਦੀ ਹੈ। ਜਾ ਕੇ ਉਹ ਕੁਟੀਆ 'ਚ ਪਹੁੰਚਿਆ, ਉਹਨਾਂ ਦੀ ਕੱਖਾਂ ਦੀ ਤਿਰਨਾਂ ਦੀ ਕੁਟੀਆ ਬਣਾਈ ਹੋਈ ਸੀ ਦਿਨ ਕੱਟਣ ਨੂੰ, ਕਰਦੇ ਤੇ ਜੰਗਲ 'ਚ ਕੰਮ। ਉਹ ਕੰਮ ਤਿਰ ਗਏ ਹੈ ਅਤੇ ਮਗਰੋਂ ਅੱਗ ਲੱਗ ਗਈ, ਇੱਕ ਪਾਸੇ ਅੱਗ ਲੱਗੀ ਹੋਈ ਵੀ ਆ, ਦੂਏ ਪਾਸੇ ਪਾਣੀ ਨਾ ਬੁਝੀ ਹੋਈ ਹੈ। ਉਹਨੂੰ ਦੇਖ ਕੇ ਨਿਸ਼ਚਾ ਹੋਇਆ ਵੀ ਬੀਬੀ ਨੂੰ ਆ ਕੇ ਪੈਰੀ ਹੱਥ ਲਾਇਆ ਵੀ ਬੀਬਾ ਤੈਂ ਇੱਕ ਇੰਨੀ ਕਮਾਈ ਕਿੱਥੋਂ ਕਰੀ ਹੈ ਵੀ 2-2.5 ਮੀਲ 'ਤੇ ਇੱਥੇ ਦਾ ਪਾਣੀ ਡੋਲਿਆ, ਉੱਥੇ ਕੁਟੀਆ ਦੀ ਅੱਗ ਬੁਝ ਗਈ। ਕਹਿੰਦੀ ਵੀ ਮੈਨੂੰ ਮੇਰੇ ਗੁਰਦੇਵ ਜੀ ਦਾ ਬਚਨ ਪਾਲਿਆ ਮੈਂ, ਉਹਨਾਂ ਨੇ ਕਿਹਾ ਸੀ ਬੀਬਾ ਤੂੰ ਆਪਣੇ ਪਤੀ ਨੂੰ ਪਰਮੇਸ਼ਰ ਜਾਣ ਕੇ ਪੂਜੀ, ਪਰਮਾਤਮਾ ਤੈਨੂੰ ਹੈ ਤਾਂ ਸਾਰਿਆਂ 'ਚ ਹੀ, ਉੱਥੋਂ ਨਿਗਾਹ ਖੋਲ੍ਹੇ ਜੀ ਸਾਰਿਆਂ 'ਚ ਦੇਖੂ, ਪਤੀ ਨੂੰ ਪਰਮੇਸ਼ਰ ਜਾਣ ਕੇ ਪੂਜੀ। ਮੈਂ ਉਸ ਦਿਨ ਤੇ ਘਰ ਦੇ ਸਾਰੇ ਸੰਸਿਆਨਕਾਰਾਂ ਨੂੰ ਲਾਹ ਕੇ ਜਿੱਦਣੇ ਆਈ ਪਤੀ ਦੀ ਸੇਵਾ 'ਚ ਖੜ ਗਈ। ਬੜਾ ਵੇਲਾ ਹੋ ਗਿਆ, ਉਹ ਆਏ ਸੀ ਕੰਮ ਤੋਂ, ਮੈਂ ਛਬੀਲ 'ਤੇ ਪਾਣੀ ਲੈਣ ਚਲੀ ਗਈ, ਘਰ ਸੁੱਕਤੀ ਅਤੇ ਉਹਨਾਂ ਦੀ ਅੱਖ ਲੱਗ ਗਈ। ਸਾਰੀ ਰਾਤ ਛੰਨਾ ਲੈ ਕੇ ਖੜੇ ਰਹੀ, ਇਹਨੂੰ ਜਗਾਇਆ ਨਹੀਂ ਵੀ ਆਰਾਮ 'ਚ ਨੇ, ਥੱਕ ਕੇ ਆਏ ਨੇ, ਪਤੀ ਨੂੰ ਜਗਾਇਆ ਨਹੀਂ ਵੀ ਪਾਣੀ ਮੈਂ ਲਿਆਂਦਾ ਜੀ ਪੀ ਲਓ। ਜਦ ਉਹ ਉੱਠੇ, ਜਿੰਨੀ ਜਿੰਨੀ ਰਾਤ ਗੁਜ਼ਰਦੀ ਗਈ ਉਹਨੀ ਮੇਰੀ ਅੱਖ ਖੁੱਲ੍ਹਦੀ ਗਈ, ਮੈਨੂੰ ਸਾਰੇ ਸੰਸਾਰ ਦਾ ਪਤਾ ਵੀ ਕੀ ਰਚਨਾ ਕਰਤਾਰ ਨੇ ਬਣਾਈ ਹੈ, ਕੀ ਕਿਤੇ ਹੋ ਰਿਹਾ। ਵੀ ਇਹ ਤਾਂ ਇੱਥੋਂ ਬੜੇ ਸਟਰ ਦੀ ਗੱਲ ਹੈ ਵੀ ਇੱਕ ਪਤੀ ਦੇ ਮੂਹਰੇ 2-4 ਘੰਟੇ ਪਾਣੀ ਲੈ ਕੇ ਖੜ੍ਹੇ ਰਹੀ, ਉਹਦੇ 'ਚ ਹੀ ਇੰਨਾ ਗਿਆਨ ਹੋ ਗਿਆ ਵੀ ਅਸੀਂ ਤਾਂ ਮਰ ਗਏ ਸਾਰੀ ਉਮਰ ਜੰਗਲਾਂ 'ਚ ਬੈਠੇ, ਪੱਖੜੀਆਂ ਸੁਕਾ ਲਈਆਂ ਭੁੱਖ ਤੋਂ, ਵੀ ਦਰਖਤਾਂ ਦੇ ਵੀ ਫੁੱਲ ਖਾ ਕੇ ਸਾਰਦੇ ਰਹੇ, ਸਾਨੂੰ ਕੋਈ ਵੀ ਨਹੀਂ ਗਿਆਨ ਹੋਇਆ, ਇਹ ਤਾਂ ਗੱਲ ਹੀ ਕੋਈ ਹੋਰ ਹੈ। ਗੁਰੂ ਕਾ ਸ਼ਬਦ ਕਵਾਣੋ ਨੇ ਕਿਹਾ ਵੀ ਪਤੀ ਦੀ ਸੇਵਾ ਕਰ, ਗੁਰਦੇਵ ਨੇ ਉਹਨੇ ਕੀਤੀ, ਇੱਕ ਫਲ ਮਿਲਣਾ ਸੱਜਣੋ ਸਾਰਿਆਂ ਨੂੰ ਇਹ ਕਰਨ 'ਤੇ। ਹੁਣ ਮੈਂ ਗੱਲਾਂ ਕਰੀ ਜਾਂਦਾ, ਤੁਸੀਂ ਮੈਨੂੰ ਸੰਤ ਮੰਨਿਆ ਹੋਇਆ, ਪਰ ਸੰਤ ਪਦਵੀ ਜਿਹੜੀ ਹੈ ਉਹ ਬਹੁਤ ਉੱਚੀ ਹੈ। ਮੈਂ ਘੜੀ ਸਾਧੂ ਦੀ ਸੰਗਤ ਕੀਤੀ ਹੈ, ਇਸ ਕਰਕੇ ਮੈਨੂੰ ਤਖਾਲਸ ਪੈ ਗਿਆ ਵੀ ਸਾਧੂ ਨੇ, ਸਾਧੂ ਦਾ ਕਰਮ ਜਿਹੜਾ ਹੈ ਉਹ ਰੱਬ ਦੇ ਨਾਲ ਜੁੜਨ ਹੁੰਦਾ। ਮੈਂ ਤਾਂ ਤੁਹਾਡਾ ਸੇਵਾਦਾਰ ਹਾਂ, ਮਹਾਂਪੁਰਖਾਂ ਨੇ ਮੇਰੀ ਇਹ ਬਾੜ ਬਣਾਈ ਹੈ ਸੰਗਤ, ਵੀ ਕਲਯੁੱਗ ਦੇ ਵਿੱਚ ਇਹ ਰਾਖੀ ਹੈ, ਇਹਦੇ ਨਾਲ ਤੇਰੀ ਜ਼ਿੰਦਗੀ ਲੰਘ ਜਾਏਗੀ ਦੋਸ਼ਾਂ 'ਤੇ, ਨਹੀਂ ਇਕੱਲਾ ਜੀਵ ਲੱਖਾਂ ਦੋ ਚਿੰਮਦਾ ਚਿਤਮਦਾ, ਸੰਗਤ ਵਾਲੇ ਰਾਖੀ ਹੈ। 8 ਵਕਤ ਮੇਰੇ ਨਾਲ ਬੰਦਾ ਇੱਕ ਖੜ੍ਹਾ ਰਹਿੰਦਾ, ਇਸ਼ਨਾਨ ਪਾਉਣ 'ਤੇ ਵੀ ਖੜ੍ਹਾ ਰਹਿੰਦਾ, ਇਹ ਤਾਂ ਮੈਨੂੰ ਉਹਨਾਂ ਦੀ ਦਾਤ ਦਿੱਤੀ ਹੈ, ਮੈਂ ਸੰਤ ਨਹੀਂ। ਤੁਹਾਡੀ ਭਾਵਨਾ ਨੂੰ ਕੁਛ ਵੀ ਮੰਨ ਲਓ, ਤੁਸੀਂ ਸਰਦਾ ਨਾਲ ਚੱਲ ਕੇ ਆਏ ਹੋ, ਇਹ ਗੱਲ 'ਤੇ ਪਹਿਰਾ ਦੇਣਾ ਵੀ ਕਿਸੇ ਦੀ ਨਿੰਦਾ ਨਹੀਂ ਕਰਨੀ। ਆਪਣਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਹੈ, ਜਿਸ ਮਹਾਤਮਾ ਤੋਂ ਇਹਦੀ ਵਿੱਦਿਆ ਮਿਲੇ ਉਹਦੇ ਕੋਲ ਜਾਓ।
उस में जेड़े अपने गुरदेव की निंदा ना करो, जिथे थानू विश्वास है, कहन तो विश्वास साढ़े तो सारे का ही है, विश्वास वह हों जे दो एक हो जा, तन पेरे नाखिए बहन इकट्ठे होए, एक जोत दो मूर्ति, मूर्तियां दो होण तू पति नाल एक होकर दिखाड़ दे तेनू रब मिल जाएगा। सारी दुनिया के जिन्हें जोगी ने तकलीफा चल के जंगलों च भुखे मरे ने, उन्होंने नहीं ये दात मिली, बचन पालन वाली बीबी नू घर बैठे नू मिलेगी, बचन पालन वाले सिख नू घर बैठे नू मिल जाएगी। असी रीस करते हैं दूजे साधु की भी वह ऐ साहब की सेवा करते थे, रीस ना नहीं हुक्म हो गया वह मन तू भी उन्होंने तेन कोई भी हुक्म देता, वह हुक्म मन वो तेरी ब्रह्म विद्या प्रकाश हो जाएगी, आप सारे चा गुरसिखी मिल जाएगी। गुरु साहब की कदे निंदा नहीं करनी, किसी को माड़ा नहीं कहने, होर तो साते जप तप होंगे नहीं कोई कलयुग के जीव, पर हजूर ने एडी वड्याई दी पीलणी नूं कहा वे बीबा इन्हों का जोगियां की किरिया खड़ गई, आ तला खराब हो गया, पानी तू ये पैर पा दे। उस बीबी ने जिन्हों करतार दे बख्शिश, महाराज जी कहते स्वान शत्रु सबसे औजात कृष्ण लावा हेत, लोक वपड़ा क्या सलाहे तीन लोक प्रवेश। जब तिना लोगों का मालिक तिना गुणों पैदा करने वाला परमात्मा किसी दरहाँद उत्थे लोगों की निंदा कितने पहुँचती है। उन्हें एक उन्होंने झाड़ू देन वाला चूड़िया का मुंडा सी बाल्मीक जग संपूर्ण वह प्रसादा से कितने होया नहीं, पूरा नहीं होया, शंख नहीं होर किसी भी उड़ा दे, चूड़िया के मुंडे महाबली ऋषि बनाता। बाल्मीक दो होए ने कृष्ण जी वेले तो राम जी वेले, दोनों के नाम दोनों ही इस कर्म नियमा करने वाले ने चूड़ा कहने, बेहा रोटी खानी है, बूहा कूड़ा करना है, तो नीवेकरण करने वाले भी एडे उत्तम बन गए, उन्होंने चरण पाया बिना जग नहीं सुकून होया। ये रब न एक था ना देखो, अपने मुरशद का शब्द सारे कमाओ, निंदा किसी की नहीं करो। हजूर फिर यह सानू सारे ये आशीर्वाद देवेगा लोग सुखिए।